लर्न पंजाबी विद जगजीत सर। इस चैनल विच आप सब दा एक बार फिर स्वागत है। इस तो पहला वीडियो आप जी देखो, मैं आपनूं बेनती करदा हाँ कि नवीं वीडियो समय सिर प्राप्त करने लई साडे चैनल नूं सबसक्राइब करो, नाल ही बैल आइकॉन दे बटन नूं दबाओ। जेकर वीडियो आपनूं पसंद आए तो लाइक करो, इस वीडियो नूं होरां नाल वध तों वध शेयर करो। अज साडे इस चैनल ते आप दा स्वागत है। असी दसवीं जमात दे विद्यार्थियों बारे जो अगली वीडियो है वह साहित्यमाला भाग 10 यह पुस्तक है पंजाब स्कूल सिक्ख्या बोर्ड की। उस सूफी काव्य है, उस दिन दूजे कवि ने शाह हुसैन, जिदा असी पहले बाबा फरीद जी बारे, शेख फरीद जी बारे पढ़िया, उन्होंने जो सलोक से 12-13 सलोक से उस विच असी देखिया भी जो बाबा फरीद ने वह एक मुसलमान होने के नाते अपनी शरह की पख्याई की गल करते हैं, एक नेक मुसलमान होने की गल करते हैं। जिदा इहदा समा बीतदा है उहदा जो इस्लाम विच जो भगती धारा निकली है, जिहनूं असीं सूफीवाद कहिंदे आ, हिंदू धर्म विच भगतीवाद निकलिया, भगती लहर निकली, इस तरह इस्लाम विच भगती लहर जिसनों सूफीवाद का नाम दिता जांदा है, उस भगती लहर ने जदों दूजा स्टैप अख्तियार किया, उस दे जो हैड मने जांदे, जो मुखी मने जांदे है वह शाह हुसैन मने जांदे है। फकीर सी और जो इन्हां दी कविता विच जो शरा दी मकदार है, जो परसेंटेज है, वह शरा दी पाबंदी दी कट्टरता दी या ऐ कह लो कि धर्म के नियमों नूं मनण दी गल, वह थोड़ी घटदी है, और प्रेम दी जो मकदार है, जो उसकी परसेंटेज है, जो उसकी मात्रा है, वह वधदी है। हुण इत्थे जो प्रेम है वह वलवले वाला प्रेम है, इत्थे जो प्रेम है अपने मुरशद अपने गुरु लई प्रेम है, जो गुरु का प्रेम है वह ही अल्लाह का प्रेम बन जाता है। जदों असी इन्हां दे जीवन बारे पढ़ते हाँ तो सानूं पता लगता है इन्हों का जो जन्म होया 1539 विच होया, 1539 विच, और इन्हों का जो इंतकाल है, जो निधन है, वह 1593 1593 विच होया। असी इत्थे पढ़ते हैं शाह हुसैन का नाम माधो लाल हुसैन करके भी प्रसिद्ध है, माधो लाल हुसैन हिंदू नाम है, माधो लाल हुसैन। आपके पिता का नाम शेख उस्मान से, यानी मुसलमान से, पर नाम से माधो लाल हुसैन। वह कपड़ा बुनन का काम, यानी जुलाहे का काम करते, इस करके इन्हां दी कविता विच जुलाहे दे किते बारे बड़े सारे बिंब, बड़े सारे जो दृश्य वेखण नूं मिलदे है, शब्द वेखण नूं मिलदे है। शाह हुसैन सूफी कवि सन। शाह हुसैन ने प्रेम ते मस्ती राहीं रब नाल एकमिक होण दा रस्ता दस्सिया, जिथे असीं पहले शरह दी गल कीती है, शरह नाल खुदा नूं पाया जा सकदा है। परंतु अगे जाके जदों बुल्ले शाह दी गल करदा है तां ओह कहिंदे बुल्लिया इश्क शरह की नाता, प्रेम रब्बी प्रेम विच, अल्लाह दे प्रेम विच और शरह विच कोई संबंध नहीं है, क्योंकि जो शरह है वह मैनू अपने खुदा तो तोड़ती है, मैनू प्रेम तो रोकती है। हुण इत्थे कहिंदे आ बई शाह हुसैन ने प्रेम ते मस्ती राही रब नाल एकमिक होण दा रस्ता दस्सिया, जो प्रेम है वह रब दे प्रेम मिलाप विच बहुत वड्डी चीज़ है, जो मस्ती है दुनिया के बंधना तो आजादी जो है, दुनिया के बंधना तो जो बेपरवाही है, उस राही रब नूं प्राप्त किया जा सकता है। आपकी रचना च बिरहा ते वलवला प्रधान है, बिरहा इस करके प्रधान है क्योंकि अपने गुरु का विछोड़ा है, गुरु नाल जो खिच पैंदी है, वलवला प्रधान है। मिठास ते सरोद जो लिरिक हैगे ना, मिठास ते लिरिक आपकी काव्यशैली दे मुख गुण ने। शाह हुसैन की भाषा ठेठ ते सरल है, पंजाबी भाषा है। आप दी लिखियां काफियां पंजाब विच हरमन प्यारियां हन, इन्हां नूं गाउंदिया सुणदिया मस्ती छा जांदी है, इन्नियां सोहणियां काफियां ने। इन्हां दीआं काफियां दा संग्रह कलाम शाह हुसैन दे नाम नाल प्रकाशित होया है। हुण काफी की हुंदी है, काफी ऐसा सूफी गाउण दा ढंग है जिस विच जो इन्हां दे प्रमुख हुंदे हैड ऑफ सूफीज हुंदे है, वह इस जो रचना होंदी उन्हां दी काफी उहदे विच साहित्यना, मान लो रहाओ दी पंक्ति गुरबाणी विच हुंदी है, इहदे रहाओ दी तुक हुंदी है, जिस नूं जो उन्हां दा हैड है वह जिहड़े बाकी उसदे पैरोकार जो उसदे चेले आ उह गाउंदे स्थाई नूं, जिहड़ा हैड है उस सूफी संप्रदाय दा एक लाइन बोलदा है, बाकी सारे पिछे गा के उसनों एक स्थाई नूं दोहराउंदे है, वह दूजी लाइन बोलदा है, बाकी सारे गा के वह पहली वाली लाइन नूं दोहराउंदे है, वह तीजी लाइन बोलदा है, वह फिर पहली वाली लाइन नूं गा के दोहराउंदा है। इस तरह जो लिरिक जो सुर पैदा होंदा है, जो संगीत पैदा होंदा है, वह मन नूं सकून दिंदा है। इस तरह जो सूफी कवि ने वह काफ़ी दे माध्यम नाल, गाउण दे माध्यम नाल अपने मन नूं खुदा नाल एकमिक कर लैंदे ने। पहली जो कविता है शाह हुसैन की, उस बारे असी चर्चा करते हाँ। इह तां समर्पण की गल है, जदों जो फकीर है, फकीरां विच ना कोई कंप्लेंट नहीं होंदी, जिदा असी दुनियावी लोग हाँ, साडियां मंगां दी और साडी कंप्लेंट्स की बड़ी लंबी लिस्ट होंदी है। जो फकीर होंदे हमेशा उहदी खुदा की रज़ा विच रहिंदे है,
ਇੱਕ ਵਾਰ ਦੀ ਗੱਲ ਹੈ, ਇੱਕ ਰਾਜੇ ਨੂੰ ਫਿਕਰ ਹੋਇਆ ਕਿ ਉਹਦੇ ਜਿਹੜੇ ਨਗਰ ਵਿੱਚ ਫਕੀਰ ਰਹਿੰਦਾ ਹੈ, ਸੂਫੀ ਫਕੀਰ ਰਹਿੰਦਾ ਹੈ, ਅੱਜ ਤਾਂ ਬੜੀ ਮੀਂਹ ਪਿਆ, ਦੇਖੀਏ ਕਿੰਨੀ ਠੰਡ ਪੈ ਰਹੀ ਹੈ, ਦੇਖੀਏ ਉਹਦਾ ਕੀ ਹਾਲ ਹੈ। ਜਦੋਂ ਜਾਂਦਾ ਉੱਥੇ ਜਾ ਕੇ ਫਕੀਰ ਤਾਂ ਦੇਖਦਾ ਹੈ, ਅਤੇ ਫਕੀਰ ਦਾ ਜੋ ਅੱਗ ਹੈ ਉਹ ਬੁੱਝੀ ਪਈ ਹੈ, ਉੱਥੇ ਬਰਸਾਤ ਦਾ ਪਾਣੀ ਪੈ ਗਿਆ, ਉਹਦਾ ਜਿਹਾ ਢਿੱਡਾ ਉਹ ਭੁੱਖ ਨਾਲ ਅੰਦਰ ਵੜਿਆ ਪਿਆ, ਇੰਨੀ ਭੁੱਖ ਲੱਗੀ ਹੋਈ ਹੈ, ਪਰ ਉਹ ਗਾ ਰਿਹਾ, ਉਹ ਮਸਤੀ ਵਿੱਚ ਹੈ, ਔਰ ਇਹ ਅਰਦਾਸਾਂ ਇਹ ਸ਼ੁਕਰਾਨੇ ਕਰ ਰਿਹਾ, ਹੇ ਖੁਦਾ ਤੂੰ ਮੇਰੀ ਲੋੜ ਨੂੰ ਪੂਰਾ ਕੀਤਾ, ਹੇ ਖੁਦਾ ਤੂੰ ਮੇਰੀ ਲੋੜ ਨੂੰ ਪੂਰਾ ਕੀਤਾ। ਇਸ ਤਰ੍ਹਾਂ ਨਿਮਰਤਾ ਵਿੱਚ ਹੈ, ਸ਼ੁਕਰਾਨੇ ਵਿੱਚ। ਬਾਦਸ਼ਾਹ ਨੇ ਪੁੱਛਿਆ, ਫਕੀਰ ਤੇਰੀ ਕਿਹੜੀ ਲੋੜ ਨੂੰ ਪੂਰਾ ਕੀਤਾ, ਤੇਰੀ ਅੱਗ ਜਿਹੜੀ ਹੈ ਇੰਨੀ ਠੰਡ ਵਿੱਚ, ਅੱਗ ਜੋ ਉਸ ਤੈਨੂੰ ਨਿੱਘ ਦੇ ਰਹੀ ਸੀ ਉਹ ਬੁੱਝੀ ਪਈ ਹੈ, ਤੇਰਾ ਪੇਟ ਭੁੱਖ ਦੇਗਾ ਅੰਦਰ ਚਲੇ ਗਿਆ, ਕਈ ਦਿਨ ਦਾ ਦੁਖਾਦਾ ਨਹੀਂ, ਫਿਰ ਕਿਸ ਚੀਜ਼ ਦਾ ਸ਼ੁਕਰਾਨਾ। ਉਸ ਫਕੀਰ ਨੇ ਜੋ ਰਜ਼ਾ ਵਿੱਚ ਸੀ, ਸ਼ੁਕਰ ਵਿੱਚ ਸੀ, ਸੰਤੋਖ ਵਿੱਚ ਸੀ, ਉਸਨੇ ਕਿਹਾ ਕਿ ਖੁਦਾ ਮੇਰੀ ਲੋੜ ਪੂਰੀ ਕਰ ਰਿਹਾ, ਕਿਉਂਕਿ ਮੇਰੀ ਲੋੜ ਇਸ ਸਮੇਂ ਉਸਨੂੰ ਪਤਾ ਭੁੱਖੇ ਰਹਿਣ ਦੀ ਹੈ, ਇਸ ਕਰਕੇ ਉਸਨੇ ਮੇਰੀ ਰੋਟੀ ਨਹੀਂ ਦਿੱਤੀ ਅਤੇ ਮੇਰੀ ਉਸ ਭੁੱਖੇ ਰਹਿਣ ਦੀ ਲੋੜ ਨੂੰ ਪੂਰੀ ਕੀਤਾ। ਮੈਨੂੰ ਇਸ ਸਮੇਂ ਨਿੱਘ ਦੀ ਲੋੜ ਨਹੀਂ, ਕਿਉਂਕਿ ਖੁਦਾ ਨੂੰ ਇਹ ਪਸੰਦ ਹੈ, ਇਸ ਸਮੇਂ ਮੈਨੂੰ ਠੰਡ ਲੱਗੇ, ਇਹ ਮੇਰੇ ਸਰੀਰ ਦੀ ਲੋੜ ਹੈ, ਇਸ ਕਰਕੇ ਜੋ ਖੁਦਾ ਹੈ, ਜੋ ਅੱਲਾ ਮੀਆਂ ਹੈ, ਉਹ ਮੇਰੀ ਉਸ ਲੋੜ ਨੂੰ ਪੂਰੀਆਂ ਕਰੇ, ਇਸ ਕਰਕੇ ਮੈਂ ਸ਼ੁਕਰਾਨੇ ਵਿੱਚ ਹਾਂ, ਕਿਉਂਕਿ ਮੇਰੀ ਸਾਰੀ ਜ਼ਰੂਰਤਾਂ ਉਹ ਜਾਣਦਾ। ਇਸ ਤਰ੍ਹਾਂ ਜੋ ਸ਼ੁਕਰਾਨੇ ਦੀ ਅਵਸਥਾ ਹੈ, ਗੁਰਸਿੱਖਾਂ ਵਿੱਚ ਸ਼ੁਕਰਾਨੇ ਦੀ ਅਵਸਥਾ ਦੇ ਐਗਜ਼ਾਮਪਲਸ ਇੰਨੇ ਜ਼ਿਆਦਾ ਨੇ, ਗੁਰੂ ਸਾਹਿਬ ਨੇ ਸੈਟਲ ਕੀਤੇ ਨੇ ਕਿ ਸਿੱਖ ਦਾ ਜੋ ਅਰਦਾਸ ਹੈ ਉਹਦੇ ਵਿੱਚ ਸਰਬਤ ਦੇ ਭਲੇ ਦੀ ਗੱਲ ਨਿਕਲਦੀ ਹੈ, ਸ਼ੁਕਰਾਨੇ ਦੀ ਗੱਲ ਨਿਕਲਦੀ ਹੈ। ਹੁਣ ਅਸੀਂ ਦੇਖਦੇ ਹਾਂ ਜੋ ਸ਼ਾਹ ਹੁਸੈਨ ਹੈ, ਉਸ ਦੀ ਉਹਨਾਂ ਦੀ ਕਵਿਤਾ ਵਿੱਚ ਕੀ ਖਾਸ ਹੈ। ਜੇ ਅਸੀਂ ਇਤਿਹਾਸ ਪੜ੍ਹੀਏ ਤਾਂ ਫਿਰ ਸਾਨੂੰ ਇਹ ਵੀ ਪਤਾ ਲੱਗਦਾ, ਜਦੋਂ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿੱਥੇ ਗੁਰਦੁਆਰਾ ਰਾਮਸਰ ਸਾਹਿਬ ਹੈ, ਉੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਸੰਪਾਦਨਾ ਭਾਈ ਗੁਰਦਾਸ ਜੀ ਪਾਸੋਂ ਕਰਾ ਰਹੇ ਸੀ, ਉਸ ਸਮੇਂ ਕੁਝ ਲੋਕ ਜਿੱਦਾਂ ਕਾਨਾ, ਪੀਲੂ, ਸ਼ਾਹ ਹੁਸੈਨ, ਇਸ ਤਰ੍ਹਾਂ ਦੇ ਜੋ ਸਰਦੇ ਸਿਰਕਟ ਦੇ ਜਿਹੜੇ ਕਵੀ ਸੀ, ਸੂਫੀ ਸੀ, ਉਹ ਗੁਰਸਾਹਿਬ ਕੋਲ ਆਏ ਸੀ ਅਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੇਰੀ ਇਹਨਾਂ ਰਚਨਾਵਾਂ ਨੂੰ, ਸਾਡੀਆਂ ਰਚਨਾਵਾਂ ਨੂੰ ਆਪਣੇ ਇਸ ਮਹਾਨ ਗ੍ਰੰਥ ਵਿੱਚ ਸ਼ਾਮਿਲ ਕਰੋ। ਜਦੋਂ ਗੁਰਸਾਹਿਬ ਨੇ ਉਹ ਰਚਨਾਵਾਂ ਪੜ੍ਹੀਆਂ ਤਾਂ ਉਸ ਨੂੰ ਗੁਰਬਾਣੀ ਦੇ ਆਸ਼ੇ ਦੇ ਅਨੁਕੂਲ ਨਾ ਜਾਣਿਆ, ਇਸ ਕਰਕੇ ਇਹਨਾਂ ਕਵੀਆਂ ਦੀ ਜੋ ਭਾਸ਼ਾ, ਜੋ ਉਹਨਾਂ ਦੀ ਰਚਨਾ ਸੀ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ ਸੀ ਅਤੇ ਉਹਨਾਂ ਵਿੱਚ ਸ਼ਾਹ ਹੁਸੈਨ ਦਾ ਨਾਮ ਵੀ ਆਉਂਦਾ ਹੈ, ਕਿਉਂਕਿ ਜੋ ਉਸਦੀ ਸੁਰ ਸੀ ਉਹ ਗੁਰੂ ਸਾਹਿਬ ਦੀ ਸੁਰ ਨਾਲ ਮੇਲ ਨਹੀਂ ਖਾਂਦੀ ਸੀ। ਚਲੋ ਅਸੀਂ ਆਪਣੀ ਮੇਨ ਗੱਲ ਵੱਲ ਪਰਤਦੇ ਹਾਂ। ਸਭ ਕੁਛ ਮੇਰਾ ਤੂੰ, ਹੇ ਪ੍ਰਭੂ, ਹੇ ਅੱਲਾ, ਮੇਰਾ ਸਭ ਕੁਛ ਤੂੰ ਹੀ ਹੈ। ਸਭ ਕੁਛ ਦਾ ਮਤਲਬ ਜਿੱਦਾਂ ਅਸੀਂ ਗੁਰਬਾਣੀ 'ਚ ਜ਼ਿਕਰ ਕਰਦੇ ਹਾਂ, ਇੱਥੇ ਮੈਂ ਇਹ ਦੇਖਦਾ ਵੀ ਗੁਰਬਾਣੀ ਵਿੱਚ ਔਰ ਸੂਫੀਵਾਦ 'ਚ ਕੀ ਪ੍ਰੇਮ ਦੀ ਸਮਾਨਤਾ ਹੈ। ਜਿੱਦਾਂ ਗੁਰੂ ਸਾਹਿਬ ਕਹਿੰਦੇ ਨੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਮਾਤਾ, ਪਿਤਾ, ਬੰਧੂ ਯਾਨੀ ਰਿਸ਼ਤੇਦਾਰ, ਉਹ ਭਰਾਤਾ ਦਾ ਮਤਲਬ ਭਰਾ। ਤੂੰ ਮੇਰਾ ਰਾਖਾ ਸਭ ਨਹੀਂ ਥਾਈਂ, ਤਾਂ ਭਾਉ ਕਿ ਆਹ ਕਾੜਾ ਜਿਹਾ। ਅਸੀਂ ਪਿਛਲੀ ਜਮਾਤ ਵਿੱਚ ਪੜ੍ਹਿਆ, ਪਿਛਲੇ ਲੈਕਚਰਸ ਵਿੱਚ ਪੜ੍ਹਿਆ ਸੀ, ਅਤੇ ਇਹਦਾ ਮਤਲਬ ਮੇਰਾ ਸਭ ਕੁਝ ਤੂੰ ਹੈ। ਮਾਤਾ ਵੀ, ਪਿਤਾ ਵੀ, ਰਿਸ਼ਤੇਦਾਰ ਵੀ, ਸਹਾਈ ਵੀ, ਰੱਖਿਅਕ ਵੀ, ਪਾਲਣਹਾਰ ਵੀ, ਸਭ ਕੁਛ ਤੂੰ ਹੈ, ਸਭ ਕੁਛ ਮੇਰਾ ਤੂੰ। ਹੇ ਪ੍ਰਭੂ, ਹੇ ਅੱਲਾ, ਤੂੰ ਸਭ ਕੁਛ ਹੀ ਹੈ ਮੇਰੇ ਲਈ। ਰੱਬਾ, ਮੇਰੇ ਹਾਲ ਦਾ ਮਹਿਰਮ ਤੂੰ। ਮਹਿਰਮ ਦਾ ਮਤਲਬ ਹੈ ਜੋ ਮਨ ਦੀਆਂ ਗੱਲਾਂ ਦਾ ਜਾਣੂ ਹੋਵੇ, ਉਸਨੂੰ ਕਹਿੰਦੇ ਹਾਂ ਆਪ ਜੀ ਮਹਿਰਮ, ਜੋ ਦਿਲਾਂ ਦੀਆਂ ਜਾਣਦਾ ਹੋਵੇ, ਮੇਰੇ ਦਿਲ ਵਿੱਚ ਕੀ ਹੈ ਉਹ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਹੈ, ਦੁਨੀਆਂ ਨੂੰ ਨਹੀਂ ਪਤਾ। ਮੈਂ ਅੰਦਰੋਂ ਕੀ ਹਾਂ ਔਰ ਬਾਹਰੋਂ ਕੀ ਹਾਂ ਕਿਸ ਨੂੰ ਨਹੀਂ ਪਤਾ, ਸਿਰਫ ਮੈਨੂੰ ਪਤਾ ਜਾਂ ਮੇਰੇ ਅੱਲਾ ਨੂੰ ਪਤਾ, ਮੇਰੇ ਖੁਦਾ ਨੂੰ ਪਤਾ। ਇਸ ਕਰਕੇ ਉਹ ਕਹਿੰਦੇ ਨੇ ਮੇਰੇ ਦਿਲ ਦਾ ਮਹਿਰਮ ਹੈ, ਮੇਰੇ ਦਿਲ ਦੀਆਂ ਗੱਲਾਂ ਜਾਣਦਾ ਹੈ ਤੂੰ। ਰੱਬਾ, ਮੇਰੇ ਹਾਲ ਦਾ ਮਹਿਰਮ ਤੂੰ। ਮੇਰੇ ਦਿਲ ਦਾ ਕੀ ਹਾਲ ਹੈ, ਮੇਰੀਆਂ ਕੀ ਜ਼ਰੂਰਤਾਂ ਨੇ, ਮੇਰੀ ਕੀ ਅਵਸਥਾ ਹੈ, ਤੂੰ ਸਭ ਜਾਣਦਾ, ਤੂੰ ਜਾਣੂ ਹੈ। ਕਿਉਂਕਿ ਘੱਟ ਘੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਉਹ ਹਰੇਕ ਦੇ ਦਿਲ ਦੀਆਂ ਜਾਣਦਾ ਹੈ, ਇਸ ਕਰਕੇ ਮਾੜੇ ਚੰਗੇ ਦੀ ਸਭ ਹਾਲਤ ਜਾਣਦਾ, ਅਤੇ ਫਕੀਰਾਂ ਨੂੰ ਤਾਂ ਖੁਦਾ ਆਪਣਾ ਕਰਕੇ ਜਾਣਦਾ। ਰੱਬਾ, ਮੇਰੇ ਹਾਲ ਦਾ ਮਹਿਰਮ ਤੂੰ। ਹੇ ਮੇਰੇ ਰੱਬਾ, ਤੂੰ ਮੇਰੇ ਹਾਲ ਦਾ, ਮੇਰੇ ਅੰਦਰਲੇ ਬਾਹਰਲੇ ਦਾ ਤੂੰ ਜਾਣੂ ਹੈ। ਇੱਥੇ ਰਹਾਓ ਹੈ, ਰਹਾਓ ਦਾ ਮਤਲਬ ਇਹ ਜੋ ਤੁਕ ਹੈ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਇਹਨੂੰ ਵਾਰ ਵਾਰ ਗਾਇਆ ਜਾਏਗਾ। ਇੱਕ ਲਾਈਨ ਇਹ ਗਾਈ ਜਾਏਗੀ, ਉਸ ਤੋਂ ਬਾਅਦ ਫਿਰ ਦੁਬਾਰਾ ਹੀ ਲਾਈਨ ਜਿਹੜੇ ਬਾਕੀ ਫਕੀਰ ਹੋਣਗੇ ਉਹ ਇਹੀ ਗਾਣਗੇ, ਫਿਰ ਜਿਹੜਾ ਮੁੱਖ ਕਵੀ ਹੈ ਉਹ ਇਹ ਗਾਏਗਾ, ਉਸ ਤੋਂ ਬਾਅਦ ਫਿਰ ਦੁਬਾਰਾ ਬਾਕੀ ਜਿਹੜੇ ਸੂਫੀ ਨੇ ਉਹ ਇਹੀ ਗਾਣਗੇ। ਇਹਨੂੰ ਕਹਿੰਦੇ ਕਾਫੀ। ਅੰਦਰ ਤੂੰ ਹੈ, ਬਾਹਰ ਤੂੰ ਹੈ, ਗੁਰਬਾਣੀ ਦੇ ਪੈਰਲਲ ਹੀ ਚੱਲ ਰਹੀ ਹੈ ਵੀ ਜੋ ਪ੍ਰਭੂ ਹੈ, ਜੋ ਅੱਲਾ ਹੈ, ਉਹ ਅੰਦਰ ਵੀ ਹੈ, ਇਸ ਸਰੀਰ ਦੇ ਅੰਦਰ ਵੀ ਹੈ, ਧੜਕ ਰਿਹਾ, ਉਹ ਜੋ ਮੈਨੂੰ ਪਸਾਰਾ ਦਿਖ ਰਿਹਾ ਉਹ ਸਾਰਾ ਤੂੰ ਹੀ ਤਾਂ ਹੈ।
ਜਿਹਦਾ ਅਸੀਂ ਕੀਤਾ ਸੀ ਆਰਤੀ ਵਿੱਚ ਕੀਤਾ ਜੀ, ਸਹਿਜ ਤੋਂ ਨੈਣ ਨ ਨੈਣ ਹੈ ਤੋਏ ਕੋ ਸਹਿਜ ਮੂਰਤ ਨ ਨਾਇਕ ਤੋਈ, ਵੀ ਤੇਰੀ ਇੱਕ ਵੀ ਅੱਖ ਨਹੀਂ ਹੈ ਪਰ ਜੋ ਲੋਕਾਂ ਦੀਆਂ ਜਿੰਨੇ ਵੀ ਜੀਵਾਂ ਦੀਆਂ ਅੱਖਾਂ ਤੇਰੀਆਂ ਹੀ ਅੱਖਾਂ ਨੇ, ਤੇਰਾ ਇੱਕ ਵੀ ਪੈਰ ਨਹੀਂ ਹੈ ਪਰ ਜਿੰਨੇ ਵੀ ਲੋਕਾਂ ਦੇ ਪੈਰ ਨੇ ਤੇਰੀ ਤੇ ਪੈਰ ਨੇ, ਤੇਰੀ ਇੱਕ ਵੀ ਅੱਖ ਇੱਕ ਵੀ ਨੱਕ ਨਹੀਂ ਪਰੰਤੂ ਸਾਰੇ ਸੰਸਾਰ ਦੇ ਨੱਕ ਅੱਖਾਂ ਮੂੰਹ ਉਹ ਸਾਰੇ ਤੇਰੇ ਹੀ ਨੇ, ਇਸ ਕਰਕੇ ਅੰਦਰ ਤੂੰ ਹੈ ਬਾਹਰ ਤੂੰ ਹੈ, ਯਾਨੀ ਇਸ ਸਰੀਰ ਦੇ ਅੰਦਰ ਔਰ ਮੇਰੇ ਤੋਂ ਇਲਾਵਾ ਜੋ ਵੀ ਸੰਸਾਰ ਪਸਰ ਰਿਹਾ ਉਹਦੇ ਵਿੱਚ ਤੂੰ ਹੀ ਹੈ, ਤੂੰ ਹੀ ਅਲੱਗ ਅਲੱਗ ਚੀਜ਼ ਹੋ ਕੇ ਵਰਤ ਰਿਹਾ ਉਹਦੇ ਵਿੱਚ ਆਪ ਬੈਠਾ ਹੈ, ਉਹ ਤੂੰ ਆਪ ਹੀ ਹੈ, ਰੋਮ ਰੋਮ ਵਿੱਚ ਤੂੰ ਹੁਣ ਮੇਰੇ ਇੱਕ ਇੱਕ ਰੋਮ ਇੱਕ ਇੱਕ ਕਣ ਵਿੱਚ ਤੂੰ ਆਪ ਵੱਸਦਾ ਹੈ, ਤੂੰ ਹੈ ਤਾਣਾ ਤੂੰ ਹੈ ਬਾਣਾ। ਮੈਂ ਦੱਸਿਆ ਸੀ ਜੋ ਸ਼ਾਹੂ ਸੈਨ ਜੀ ਨੇ ਉਹ ਜੁਲਾਹੇ ਨੇ, ਜਦੋਂ ਜੁਲਾਹੇ ਖੱਡੀ 'ਤੇ ਕੱਪੜਾ ਬੁਣਦੇ ਨਾ ਇੱਦਾਂ ਉਹਨਾਂ ਦਾ ਫਰੇਮ ਹੁੰਦਾ, ਇਹ ਫਰੇਮ ਹੈ ਇਹ ਅਲੱਗ ਹੋ ਜਾਂਦਾ, ਪਹਿਲੇ ਇੱਥੇ ਤਾਣਾ ਲਗਾਉਂਦੇ ਹੈ, ਤੰਦਾਂ ਨੂੰ ਖਿੱਚ ਕੇ ਸਿੱਧਾ ਕਰਕੇ ਲਾਉਂਦੇ ਹੈ, ਉਹ ਸਿੱਧੀਆਂ ਰਹਿਣ, ਇਹ ਤਾਣਾ ਲਾਤਾ। ਉਸ ਤੋਂ ਬਾਅਦ ਇਸ ਤਾਣੇ ਨੂੰ ਕੀ ਕੀਤਾ ਉਹਨਾਂ ਨੇ, ਇਹ ਤਾਣਾ ਇਸ ਤਾਣੇ ਨੂੰ ਕੀ ਕੀਤਾ, ਇੱਕ ਡੋਰੀ ਉੱਪਰ ਇੱਕ ਥੱਲੇ, ਇੱਕ ਥੱਲੇ ਇੱਕ ਉੱਪਰ, ਇਸ ਤਰ੍ਹਾਂ ਇੱਕ ਡੋਰੀ ਥੱਲੇ ਉੱਪਰ ਥੱਲੇ ਉੱਪਰ ਥੱਲੇ ਉੱਪਰ, ਇੱਦਾਂ ਉਹਦੇ ਵਿੱਚ ਕੋਈ ਚੀਜ਼ ਅੜਾ ਦਿੰਦੇ ਆ, ਕੋਈ ਲੱਕੜ ਦਾ ਡਾਂਗ ਜਾਂ ਟੁਕੜਾ ਫਸਾ ਦਿੰਦੇ, ਜਿਸ ਨਾਲ ਇੱਕ ਡੋਰੀ ਉੱਪਰ ਤਾਣੇ ਦੀ ਇੱਕ ਥੱਲੇ ਇੱਕ ਉੱਪਰ ਇੱਕ ਥੱਲੇ, ਫਿਰ ਇੱਕ ਲੱਕੜ ਦੀ ਸੂਈ ਹੁੰਦੀ ਹੈ ਮੋਟੀ ਵਾਲੀ, ਉਸ ਵਿੱਚ ਹੋਰ ਧਾਗਾ ਭਰਿਆ ਜਾਂਦਾ, ਉਸ ਨੂੰ ਫਿਰ ਇੱਧਰੋਂ ਇੱਧਰ ਸੁੱਟਿਆ ਜਾਂਦਾ, ਵਲਾ ਕੇ ਫਿਰ ਇੱਧਰੋਂ ਇੱਧਰ ਸੁੱਟਿਆ ਜਾਂਦਾ, ਇਸ ਤਰ੍ਹਾਂ ਉਹ ਜਿਹੜੀ ਜਿਹੜੇ ਆ ਉਹ ਹੈ ਨਾ ਜਿਹੜੀ ਸੂਈ ਮੋਟੀ ਜਿਹੀ ਹੁੰਦੀ ਹੈ ਲੱਕੜ ਦੀ, ਉਹ 'ਚ ਜਿਹੜਾ ਪੇਟਾ ਫਸਿਆ ਹੁੰਦਾ, ਪੇਟਾ ਦਾ ਮਤਲਬ ਬਾਣਾ, ਉਹ ਪਹਿਲੇ ਤਾਣਾ ਸਿੱਧਸ ਦੀਆਂ ਲਾਈਨਾਂ ਪਾ ਲਈਆਂ, ਡੋਰੀਆਂ ਲਾ ਲਈਆਂ, ਇੱਕ ਉੱਪਰ ਥੱਲੇ ਕਰ ਲਈ, ਉਸ ਇੱਧਰੋਂ ਫਿਰ ਲੰਘਾਉਂਦੇ ਸਾਰੇ ਵਾਰ ਵਾਰ, ਉਹਨੂੰ ਤੈਨੂੰ ਕਹਿੰਦੇ ਪੇਟਾ ਜਾਂ ਬਾਣਾ, ਇਸ ਤਰ੍ਹਾਂ ਉਹਨੂੰ ਫਿਰ ਨਾਲ ਨਾਲ ਦਬਾਈ ਜਾਂਦੇ ਅਤੇ ਚਾਦਰ ਵਗੈਰਾ ਬਣੀ ਜਾਂਦੀ, ਕੱਪੜਾ ਬਣੀ ਜਾਂਦਾ। ਇਹਦਾ ਮਤਲਬ ਸੰਸਾਰ ਵਿੱਚ ਹਰ ਤਰੀਕੇ ਨਾਲ ਤੂੰ ਸਮਾਇਆ ਹੋਇਆ, ਤਾਣਾ ਪੇਟੇ ਵਿੱਚ ਸਮਾਇਆ, ਨਹੀਂ ਰੋਮ ਰੋਮ ਵੀ ਤੂੰ ਵੱਸਦਾ, ਤੂੰ ਹੈ ਤਾਣਾ ਤੂੰ ਹੈ ਬਾਣਾ, ਜੋ ਕੋਈ ਕੱਪੜੇ ਦਾ ਕੰਮ ਕਰਦੇ ਨਾ, ਵੀ ਇਹ ਤਾਣਾ ਜਿਹੜਾ ਸਿੱਧੀਆਂ ਲਾਈਨਾਂ ਨੇ ਸਿੱਧੇ ਧਾਗੇ, ਉਹ ਵੀ ਤੂੰ ਹੈ, ਜੋ ਵਿੱਚ ਬਾਣੇ ਹੈ ਇਹ ਜੋ ਪੇਟੇ ਹੈ ਉਹ ਵੀ ਤੂੰ ਆਪ, ਇਹਦਾ ਮਤਲਬ ਦੁਨੀਆ ਦੇ ਹਰ ਚੀਜ਼ ਹਰ ਗੁੰਝਲ ਵਿੱਚ ਤੂੰ ਆਪ ਹੈ, ਹਰ ਚੀਜ਼ ਵਿੱਚ ਤੂੰ ਆਪ ਹੈ, ਤੂੰ ਹੈ ਤਾਣਾ ਤੂੰ ਹੈ ਬਾਣਾ, ਸਭ ਕੁਛ ਮੇਰਾ ਤੂੰ, ਮੇਰੇ ਲਈ ਤਾਂ ਤਾਣਾ ਵੀ ਤੂੰ ਹੀ ਹੈ ਔਰ ਪੇਟਾ ਇਹਨੇ ਬਾਣਾ ਵੀ ਤੂੰ ਹੀ ਹੈ, ਔਰ ਮੇਰੇ ਲਈ ਸਭ ਕੁਛ ਤੂੰ ਆਪ ਹੀ ਹੈ, ਮੇਰਾ ਮਾਤਾ ਵੀ ਮੇਰਾ ਪਿਤਾ ਵੀ ਮੇਰੀਆਂ ਵਸਤੂਆਂ ਵੀ ਮੇਰੇ ਭਰਾ ਵੀ ਮੇਰੇ ਮਿੱਤਰ ਵੀ ਜੋ ਵੀ ਸੰਸਾਰ 'ਚ ਮੈਨੂੰ ਅੱਛਾ ਲੱਗਦਾ ਜਾਂ ਜੋ ਕੋਈ ਜੀ ਮੈਨੂੰ ਨਜ਼ਰ ਆਉਂਦਾ ਤੂੰ ਆਪ ਹੈ, ਸਭ ਕੁਛ ਮੇਰਾ ਤੂੰ। ਫਿਰ ਆਖਰੀ ਲਾਈਨ ਹੈ ਕਹੇ ਹੁਸੈਨ ਫਕੀਰ ਨਿਮਾਣਾ, ਕਿਤੇ ਜਗ੍ਹਾ ਕਹਿੰਦੇ ਕਹੇ ਹੁਸੈਨ ਫਕੀਰ ਸਾਈਂ ਦਾ, ਕਿਤੇ ਕਹਿੰਦੇ ਕਹੇ ਹੁਸੈਨ ਫਕੀਰ ਰਬਾਣਾ, ਇਹਦਾ ਮਤਲਬ ਹੈ ਕਿ ਮੈਂ ਫਕੀਰ ਰੱਬ ਦਾ ਇਹ ਕਹਿੰਦਾ। ਬਾਬਾ ਸ਼ਾਹ ਹੁਸੈਨ ਕਹਿੰਦੇ ਨੇ ਕਹੇ ਹੁਸੈਨ ਫਕੀਰ ਨਿਮਾਣਾ, ਉਹਨਾਂ ਦੀ ਹਰ ਕਾਫੀ ਵਿੱਚ ਹਰ ਰਚਨਾ ਵਿੱਚ ਇਹ ਲਾਈਨ ਰਿਪੀਟ ਹੋਏਗੀ, ਕਹੇ ਹੁਸੈਨ ਫਕੀਰ ਸਾਈਂ ਦਾ, ਕਹੇ ਹੁਸੈਨ ਫਕੀਰ ਰਬਾਣਾ, ਕਹੇ ਹੁਸੈਨ ਫਕੀਰ ਨਿਮਾਣਾ, ਇਹ ਜੋ ਮਾਤਰਾਵਾਂ ਨੇ ਬਰਾਬਰ ਚੱਲਦੀਆਂ ਨੇ, ਇਸ ਵਿੱਚ ਨਿਮਾਣਾ ਸਮਝਦੇ ਜਿਹਦੇ 'ਚ ਕੋਈ ਕੋਈ ਹੰਕਾਰ ਨਾ ਕੋਈ ਹੋਮੇ ਨਾ ਹੋਵੇ, ਇਸ ਕਰਕੇ ਉਹ ਨਿਮਾਣੇ ਨੇ, ਖੁਦਾ ਦੇ ਅੱਗੇ ਉਹ ਕੁਰਬਾਨ ਨੇ, ਖੁਦਾ ਦੇ ਅੱਗੇ ਉਹ ਵਿਛੇ ਪਏ ਨੇ। ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਹੁਸੈਨ ਫਕੀਰ ਨਿਮਾਣਾ ਫਕੀਰ ਤੈਨੂੰ ਕਹਿੰਦਾ, ਮੈਂ ਨਾ ਹੀ ਸਭ ਤੂੰ, ਮੈਂ ਤਾਂ ਕੁਛ ਵੀ ਨਹੀਂ ਹਾਂ, ਮੇਰਾ ਮੁਝਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ, ਇਹ ਗੁਰਬਾਣੀ ਕਹਿੰਦੀ। ਤਾਂ ਮਤਲਬ ਜੋ ਗੁਰੂ ਨੇ ਜੋ ਭਗਤ ਨੇ ਜੋ ਸੂਫੀ ਨੇ ਜੋ ਭੱਟ ਨੇ ਉਹਨਾਂ ਦੇ ਅੰਦਰ ਰੱਬ ਦੀ ਤਾਰ ਵੱਜਦੀ ਹੈ, ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਮੁਸਲਿਮ ਦੀ ਲਿਖੀ ਕਵਿਤਾ ਇਹਨੂੰ ਤੁਸੀਂ ਗੁਰਬਾਣੀ ਦੇ ਬਰਾਬਰ ਕਿਉਂ ਰੱਖ ਰਹੇ ਹੋ, ਜਾਂ ਮੁਸਲਮਾਨ ਦੀ ਲਿਖੀ ਹੈ ਗੁਰਬਾਣੀ 'ਚ ਆਉਣੀ ਨਹੀਂ ਚਾਹੀਦੀ, ਜੇ ਇੱਦਾਂ ਦਾ ਵਿਤਕਰਾ ਭੇਦਭਾਵ ਹੁੰਦਾ ਨਾ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਮੁਸਲਿਮ ਕਵੀਆਂ ਮੁਸਲਿਮ ਫਕੀਰਾਂ ਦੀ ਬਾਣੀ ਨਾ ਹੁੰਦੀ, ਅਤੇ ਗੁਰੂ ਸਾਹਿਬ ਨੇ ਜਿਹਨੂੰ ਪਸੰਦ ਕੀਤਾ ਜਿਸ ਨੂੰ ਆਪਣੇ ਬਰਾਬਰ ਜਾਣਿਆ ਉਸ ਨੂੰ ਆਪਣੇ ਨਾਲ ਰਲਾ ਲਿਆ, ਇਸ ਕਰਕੇ ਸ਼ਾਹ ਹੁਸੈਨ ਕਹਿੰਦੇ ਨੇ ਮੈਂ ਫਕੀਰ ਹਾਂ ਔਰ ਨਿਮਾਣਾ ਮੇਰੇ ਵਿੱਚ ਕੋਈ ਹੋਮੇ ਇਹਨ ਮੈਂ ਤੇਰੇ ਅੱਗੇ ਕੁਰਬਾਨ ਹਾਂ ਨਛਾਵਰ ਹਾਂ, ਮੈਂ ਨਾ ਹੀ ਸਭ ਤੂੰ ਮੈਂ ਕੁਛ ਵੀ ਨਹੀਂ ਹਾਂ, ਸਭ ਕੁਛ ਤੂੰ ਆਪ ਹੀ ਆਪ ਹੈ, ਕਿਉਂਕਿ ਜੇ ਮੈਂ ਰਹੀ ਨਹੀਂ ਰਵਾਂਗਾ ਤਾਂ ਤੇਰੇ ਵਿੱਚ ਹੀ ਸਮਾਇਆ ਹੋਵਾਂਗਾ, ਜੇ ਮੈਂ ਨਹੀਂ ਹੋਵਾਂਗਾ ਤਾਂ ਇਹਦਾ ਮਤਲਬ ਤੂੰ ਹੀ ਹੋਵੇਗਾ, ਆਖਿਰ ਨੂੰ ਤੂੰ ਹੀ ਰਹਿਣਾ ਹੈ, ਅਤੇ ਇਹ ਸਮਰਪਣ ਦੀ ਭਾਵਨਾ ਹੈ ਜਿਸ ਨੂੰ ਸ਼ਾਹ ਹੁਸੈਨ ਆਪਣੀ ਇਸ ਰਚਨਾ ਪੇਜ ਨੰਬਰ 31 ਨੰਬਰ ਵਿੱਚ ਲਿਖਦੇ ਨੇ। ਹੁਣ ਪ੍ਰਸ਼ਨ ਉੱਠਦਾ ਹੈ ਪੇਜ ਨੰਬਰ 33 'ਤੇ, ਸ਼ਾਹ ਹੁਸੈਨ ਦੇ ਮਨ ਵਿੱਚ ਰੱਬ ਬਾਰੇ ਕੀ ਸੰਕਲਪ ਹੈ। ਹੁਣ ਉਹ ਰੱਬ ਬਾਰੇ ਕਹਿੰਦੇ ਨੇ ਕਿ ਰੱਬ ਜੋ ਹੈ, ਸ਼ਾਹ ਹੁਸੈਨ ਇਸ ਰਚਨਾ ਵਿੱਚ ਕਹਿੰਦੇ ਨੇ ਕਿ ਰੱਬ ਸਭ ਦੇ ਦਿਲ ਦਾ ਜਾਣੂ ਹੈ, ਸਭ ਦੇ ਦਿਲ ਦੀਆਂ ਗੱਲਾਂ ਜਾਣਦਾ ਹੈ, ਉਹ ਅੰਦਰ ਹੈ ਉਹ ਬਾਹਰ ਹੈ ਅਤੇ ਕਣ ਕਣ ਰੋਮ ਰੋਮ ਦਾ ਵਿੱਚ, ਯਾਨੀ ਮੇਰੇ ਹਰ ਸਰੀਰ ਦੇ ਹਰ ਜ਼ਰਰੇ ਜ਼ਰਰੇ 'ਤੇ, ਇਹਦਾ ਮਤਲਬ ਦੁਨੀਆ ਵਿੱਚ ਹਰ ਕਣ ਕਣ ਵਿੱਚ ਉਹ ਵਿਆਪਤ ਹੈ।
ਉਹ ਹਰ ਰੂਪ 'ਚ ਹੈ, ਤਾਣੇ ਪੇਟੇ ਵਿੱਚ ਹੈ ਅਤੇ ਸਭ ਕੁਛ ਹੈ। ਅਤੇ ਸੰਸਾਰ ਵਿੱਚ ਮੈਂ ਇਨਸਾਨ ਕੁਝ ਵੀ ਨਹੀਂ ਹੈ, ਸਭ ਕੁਝ ਪਰਮੇਸ਼ਰ ਆਪ ਹੈ, ਇਹ ਕਹਿਣਾ ਚਾਹੁੰਦੇ ਨੇ ਸ਼ਾਹ ਹੁਸੈਨ। ਹੁਣ ਪੇਜ ਨੰਬਰ 33 'ਤੇ ਦੁਬਾਰਾ ਦੇਖਦੇ ਹਾਂ, ਸਭ ਕੁਛ ਮੇਰਾ ਤੂੰ ਇਸ ਕਵਿਤਾ ਦਾ ਕੇਂਦਰੀ ਭਾਵ ਲਿਖੋ, ਫਿਰ ਅਸੀਂ ਇਸ ਸਾਰੀ ਕਾਫੀ ਦੀ ਦੁਬਾਰਾ ਵਿਵੇਚਨਾ ਕਰਾਂਗੇ, ਦੁਬਾਰਾ ਐਨਾਲਾਈਜ਼ ਕਰਾਂਗੇ। ਇਸ ਕਾਫੀ ਵਿੱਚ, ਇਸ ਰਚਨਾ ਵਿੱਚ ਸ਼ਾਹ ਹੁਸੈਨ ਪਰਮੇਸ਼ਰ ਅੱਗੇ ਸਮਰਪਿਤ ਹੁੰਦੇ ਆ, ਕੁਰਬਾਨ ਹੁੰਦੇ ਆ, ਉਸਨੂੰ ਪ੍ਰੇਮ ਕਰਦੇ ਆ, ਦੁਹਰਾਉਂਦੇ ਨੇ ਕਿ ਮੇਰਾ ਸਭ ਕੁਝ ਤੂੰ ਆਪ ਹੈ, ਕਿਉਂਕਿ ਪਰਮਾਤਮਾ ਸਭ ਦੇ ਦਿਲ ਦਾ ਜਾਣੂ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਸੰਸਾਰ ਵਿੱਚ ਮੇਰੇ ਸਰੀਰ ਵਿੱਚ, ਸਰੀਰ ਤੋਂ ਬਾਹਰ ਯਾਨੀ ਅੰਦਰ ਔਰ ਬਾਹਰ ਔਰ ਕਣ ਕਣ ਵਿੱਚ, ਇੱਥੇ ਰੋਮ ਰੋਮ, ਵੈਸੇ ਸਰੀਰ ਦੇ ਰੋਮਾਂ ਨੂੰ ਕਿਹਾ ਗਿਆ ਹੈ, ਪਰ ਇੱਥੇ ਰੋਮ ਰੋਮ ਦਾ ਮਤਲਬ ਹੈ ਸਰੀਰ, ਸੰਸਾਰ ਦੇ ਕਣ ਕਣ ਵਿੱਚ, ਮੇਰੇ ਵਿੱਚ ਔਰ ਮੇਰੇ ਤੋਂ ਬਾਹਰ ਹਰ ਸੰਸਾਰ ਦੇ ਕਣ ਕਣ ਵਿੱਚ ਤੂੰ ਆਪ ਵਿਆਪਤ ਹੈ, ਹਰ ਜਗ੍ਹਾ ਤੂੰ ਤਾਣੇ ਪੇਟੇ ਵਾਂਗੂ ਵਿਆਪਤ ਹੈ, ਔਰ ਮੇਰਾ ਸਭ ਕੁਝ ਤੂੰ ਆਪ ਹੀ ਹੈ, ਮੇਰਾ ਸਭ ਕੁਝ ਤੂੰ ਆਪ ਹੀ ਹੈ। ਅਤੇ ਫਿਰ ਉਹ ਸ਼ਾਹ ਹੁਸੈਨ ਜੀ ਕਹਿੰਦੇ ਨੇ, ਇਸ ਸੰਸਾਰ 'ਚ ਮੈਂ ਕੁਝ ਵੀ ਨਹੀਂ ਹਾਂ ਔਰ ਸਭ ਕੁਛ ਤੂੰ ਹੈ। ਅਸੀਂ ਦੇਖਿਆ ਇਸ ਕਾਫੀ ਵਿੱਚ ਸ਼ਾਹ ਹੁਸੈਨ ਜੀ ਕਿਸ ਤਰ੍ਹਾਂ ਆਪਣੇ ਪ੍ਰੇਮ ਸਰੂਪ ਰੱਬ ਨੂੰ ਪ੍ਰੇਮ ਕਰਦੇ ਨੇ ਔਰ ਕੁਰਬਾਨ ਨੇ, ਉਹਨਾਂ 'ਤੇ ਪੂਰੀ ਤਰ੍ਹਾਂ ਨਿਛਾਵਰ ਨੇ। ਜੇ ਆਪ ਜੀ ਨੂੰ ਇਸ ਬਾਰੇ ਕਿਸੇ ਪ੍ਰਕਾਰ ਦਾ ਕੋਈ ਹੋਰ ਵਲਵਲਾ ਹੋਵੇ, ਕੋਈ ਭਾਵਨਾ ਹੋਵੇ, ਤਾਂ ਜ਼ਰੂਰ ਇਸ ਵੀਡੀਓ ਥੱਲੇ ਦਿੱਤੇ ਕਮੈਂਟ ਬਾਕਸ 'ਚ ਜ਼ਰੂਰ ਇਸ ਨੂੰ ਸ਼ਾਮਿਲ ਕਰੋ, ਦਰਜ ਕਰੋ ਔਰ ਆਪਣੀ ਅਸੀਸ ਜ਼ਰੂਰ ਦਿਓ। ਹਾਂ, ਕਿਸੇ ਕਾਰਨ ਕਰਕੇ ਕਿਸੇ ਨੂੰ ਮੇਰੇ ਵਿਚਾਰਾਂ ਨਾਲ ਕੋਈ ਵਿਤਕਰਾ ਹੋ ਸਕਦਾ ਹੈ, ਪਸੰਦ ਨਾ ਆਉਂਦੇ ਹੋਣ, ਪਰ ਇਸ ਜੋ ਯਾਤਰਾ ਪੰਜਾਬੀ ਸਬਜੈਕਟ ਦੀ, ਪੰਜਾਬੀ ਮਾਂ ਬੋਲੀ ਦੀ ਜੋ ਸਾਹਿਤਕ ਸੇਵਾ ਚੱਲ ਰਹੀ ਹੈ, ਜੇ ਆਪ ਜੀ ਮੇਰੇ ਨਾਲ ਰਹੋਗੇ ਤਾਂ ਮੈਨੂੰ ਹੋਰ ਹਲਾਸ਼ੇਰੀ ਮਿਲੇਗੀ। ਮੈਨੂੰ ਆਪਦੇ ਕਮੈਂਟ ਚੰਗੇ ਲੱਗ ਰਹੇ ਨੇ, ਭਾਵੇਂ ਨੈਗੇਟਿਵ ਨੇ ਭਾਵੇਂ ਪੋਜ਼ਿਟਿਵ ਨੇ, ਨੈਗੇਟਿਵ ਕਮੈਂਟਸ ਨਾਲ ਮੈਂ ਹੋਰ ਚੇਤਨ ਹੋ ਜਾਂਦਾ, ਮੈਨੂੰ ਚੰਗਾ ਲੱਗਦਾ। ਆਪ ਜੀ ਜ਼ਰੂਰ ਇਸ ਤਰ੍ਹਾਂ ਮੇਰੇ ਨਾਲ ਜੁੜੇ ਰਹੋ ਔਰ ਸਾਥੀ ਵਿਦਿਆਰਥੀ ਨੂੰ ਇਹਨਾਂ ਵੀਡੀਓ ਨਾਲ ਸ਼ੇਅਰ ਕਰਕੇ ਅਵਗਤ ਕਰਾਓ, ਨਹੀਂ ਜਾਣੂ ਕਰਾਓ। ਇਸ ਸਮੇਂ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਆਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕੋਨ ਦੇ ਬਟਨ ਨੂੰ ਦਬਾਓ। ਜੇਕਰ ਇਹ ਵੀਡੀਓ ਆਪ ਨੂੰ ਪਸੰਦ ਆਏ ਤਾਂ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ।